चाहे चालू कितना नहीं सोचे अरे मैं तो ना क्यों और देखिए चलते चलते अब कभी हम कुछ देखते हैं तो आपको दिखा देते हैं। हमारा मतलब तो सिर्फ यही होता है कि आप लोगों को अवेयर करें, आप लोगों को कुछ दिखाएं, क्योंकि आप घरों में बैठे रहते हैं। जैसी जगह पर हम जाते हैं शायद आप ना जाते हों, कभी आप इस कचहरी में नहीं आए होंगे। आप अच्छे आदमी हैं, ईमानदार आदमी हैं, तो जो लोग जहाँ पर आते हैं तो उनको पता है यहाँ पर क्या मिलता है क्या नहीं मिलता। देखिए हम कोर्ट कम्प्लेक्स में आए थे, यहाँ पर देखिए अब लगा इधर सरकारी सस्ती हैं दवाइयाँ दे वाले। और देखिए मोदी जी ने चालू किया था ये प्रधानमंत्री भारतीय जन औषधि केंद्र, जो जहाँ खुल गया है सरकारी दवाइयाँ जहाँ पर मिलती हैं सस्ते दामों पर। कोई वकील साहब 8वीं मंजिल पे है, 7वीं मंजिल पे है, उसको सस्ती दवाइयाँ चाहिए, जेनरिक दवाइयाँ चाहिए, तो वो जहाँ पर आ सकता है अपने जो पीएन होते हैं क्लर्क होते हैं उनको भेज के जहाँ से वो सस्ती दवाई मंगवा सकता है। तो देखिए ये सस्ती दवाइयों की दुकान खुल गई है जहाँ पर मोदी जी ने उपराला किया था। जो बड़ी बड़ी कंपनियाँ उनकी दवाई होती है 1000 रुपये की, 800 रुपये की, 600 रुपये की, 300 रुपये की, लेकिन जहाँ पर तो वही 30 रुपये की, 60 रुपये की, 90 रुपये की मिलती है भैया ये दवाइयाँ, जेनरिक दवाइयाँ हैं। अरे बिक्स ले लो भैया आप। और सामने देखिए वो और भी बहुत सारी चीज़ें रखी हुई हैं। देखो भैया इनके पास स्पिट भी है, हैं वो सी फोरोक्सोमाई भी है। अरे नाम भी पता नहीं कैसे कैसे रखे हुए हैं। और उसके बाद ये देखिए भाई सब इधर आ गए हैं। आइए सर आप भी दवाई लेने आए हैं। वैसे बातचीत करते करते हम इधर आ गए कि हमने सोचा भी दवाइयों की दुकान खुल गई है, तो जब कभी आपको प्रॉब्लम आती है 8 मंजिल पे बैठे हैं 8वीं फ्लोर पे बैठे हैं तो मैं क्या दवाई लेनी है किसे पी नू भेज दो किसे क्लर्क नू भेज दो दवाइयाँ ले जाएंगे। देखिए भाई साहब आ गए हमारे कहते क्या प्रॉब्लम है। मैंने कहा सिर्फ हम तो चलते चलते देखा कि सस्ती दवाइयों की दुकान खुल गई जहाँ पर जेनरिक की दवाइयों की दुकान खुल गई। आप तो आपको कोई प्रॉब्लम हो 200 रुपये वाली दवाई कौन सी दवाई चाहिए होती है? हाँ वकीलों को सर दर्द की ज़्यादा दवाई चाहिए और उसके बाद कई बार ये बताएंगे साढ़े को प्रधानमंत्री भारतीय जन औषधि केंद्र है। अच्छा जी। एक कचहरी के अंदर खुलिया हुआ वकील साहब के जो बार एसोसीएशन के वालों सहयोग वालों ही खुलिया हुआ। जिन्हिया दवाइया बाजार चो मिलदियां ने सारिया महंगी मिलदियां ने। ठीक है ये साढ़े को जन औषधि उत्ते सारिया दवाइया सस्तिया दवाइया ने। जिहड़ी मर्जी तुसीं दवाई लै लो साढ़े कोल कोई दवाई भी महंगी नहीं हैगी सारिया सस्तिया दवाइया ने। जिहड़ा बाजारों पत्ता तुहानूं 100 रुपये का मिलता है वो साढ़े कोल 20-25 रुपये का पत्ता मिलता है। और साढ़े कोल इत्थे 20 वकीलों के घट्टो घट्ट डेली साढ़े को 200-250 गाहक आउंदे आ। साडियां होर दुकानां हैगियां शहर के सारिया दवाइया सस्तियां हैगियां ने। मैं लोगों को भी अपील करूँगा भी ये सस्तियां दवाइया लाओ। साढ़ा एक सेंटर कोचर मार्केट चौंक च है, दूजा सेंटर प्रताप चौंक च है, एक जाइए साढ़ा तीजा सेंटर है। शुगर दी बीमारियां ने जो शुगर की पत्ता पता शुगर का पता दिखाई शुगर का पता ਜਿਹੜਾ ਇਹ ਮੈਟਫੋਰਮਿਨ 500 ਵਾਲਾ ਪੱਤਾ ਜਿਹੜਾ ਇਹ 6 ਰੁਪਏ ਦਾ। ਇਹ ਕਿਹਦੇ ਵਾਸਤੇ? 6 ਰੁਪਏ ਨਹੀਂ ਨਹੀਂ ਇੱਕ ਯੂਜ਼ ਕਿਹਦੇ ਵਾਸਤੇ ਹੁੰਦਾ? ਸ਼ੂਗਰ ਵਾਸਤੇ। ਅੱਛਾ ਸ਼ੂਗਰ ਵਾਸਤੇ। ਇਹ 500 ਮੈਟਫੋਰਮਿਨ 500 ਇਹ ਬਾਜ਼ਾਰ 'ਚ ਤੁਹਾਨੂੰ ਇਹ ਕਿਹੜੇ ਮਿਲਦਾ ਬਾਜ਼ਾਰੋਂ? 25-30 ਰੁਪਏ ਦਾ ਮਿਲੂਗਾ ਤੁਹਾਨੂੰ। ਸਾਡੇ ਕੋਲ 33 ਕਹਿਣਾ ਮਤਲਬ ਸਾਰੀਆਂ ਦਵਾਈਆਂ 25% ਨਹੀਂ ਨਹੀਂ ਉਹ ਅਸੀਂ ਸਮਝ ਅਸੀਂ ਉਹ ਅਸੀਂ ਦੇਖ ਲਿਆ ਬਸ ਤਾਂ ਸਿਰਫ ਉਹ ਗੱਲ ਕਹਿ ਰਹੇ ਕਿ 2-4 ਚੀਜ਼ਾਂ ਸਾਨੂੰ ਉਹ ਦਿਖਾਓ ਜਿਵੇਂ ਕਿ ਜਿਵੇਂ ਤੁਸੀਂ ਸ਼ੂਗਰ ਵਾਲੀ ਚੀਜ਼ ਦਿਖਾਤੀ। 2-4 ਚੀਜ਼ਾਂ ਨਹੀਂ ਜੀ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਡਿਟੋਲ ਹੈਗਾ ਜਿਵੇਂ ਆਹ ਦੇਖੋ ਲੈਣ ਵਾਸਤੇ ਗੈਸ ਦਾ ਪਤਾ ਹੈ ਇਹ 20 ਰੁਪਏ ਦਾ ਪਤਾ ਸਾਡਾ MRP ਦਾ MRP 20 ਰੁਪਏ ਲਿਖਿਆ ਹੋਇਆ ਇੱਥੇ ਵੱਧ ਪੈਸਾ ਲੈ ਨਹੀਂ ਸਕਦਾ ਨਾ ਹੀ ਗਾਹਕ ਦਿੰਦਾ। ਅਤੇ ਬਾਜ਼ਾਰ 'ਚ ਕਿੰਨੇ ਦਾ ਹੋਊਗਾ? ਬਾਜ਼ਾਰ 'ਚ ਹੋਊਗਾ 100 ਰੁਪਏ ਦਾ ਪੱਤਾ। 100 ਤੋਂ ਪਲੱਸ ਹੀ ਹੋਊਗਾ। ਤੁਸੀਂ ਆਹ ਲੈ ਲਓ ਕਿ ਜਿਵੇਂ ਹੁਣ ਡਿਟੋਲ ਦੇ ਸਾਬਣ ਆ ਜਿਹੜੇ ਡਿਟੋਲ ਹੈਗੇ ਭਾਈ ਇਹ ਪ੍ਰਾਈਵੇਟ ਆ ਇਹਦਾ ਅਸੀਂ ਦੁਕਾਨ ਦੇ ਵੈਸੇ ਸਹੀ ਸਹੀ ਹਰੇ ਪਤਾ ਰੱਖ ਸਕਦਾ। ਜਿਹੜਾ ਦਵਾਈਆਂ ਦੀ ਦੁਕਾਨ ਸਾਡੇ ਕੋਲ ਸਿਰਫ ਸਾਰੀਆਂ ਦਵਾਈਆਂ ਜਿਹੜੀਆਂ ਨੇ ਸਾਰੀਆਂ ਉਹ ਦਵਾਈਆਂ ਸਸਤੀਆਂ ਨੇ। ਅਤੇ ਜਿਵੇਂ ਲਿਵ 52 ਆ ਉਹ ਲਿਵ 52 ਆ ਹਰਬਾ ਹਿਮਾਲਿਆ ਦਾ ਹੁੰਦਾ ਨਾ ਜਿਵੇਂ ਬੱਚੇ ਦੀ ਡਿਮਾਂਡ ਹੁੰਦੀ ਆ ਉਹ ਜਨਰਿਕ ਦੇ ਵਿੱਚ ਦਵਾਈਆਂ ਵਿੱਚ ਨਹੀਂ ਆਉਂਦਾ ਉਹ ਸਾਰਾ ਕੁਝ ਜਿਹੜਾ ਸਾਡੇ ਕੋਲ ਆਹ ਜਿਹੜੀ ਨੀਲੀ ਪੈਕਿੰਗ ਹੈ ਸਪੈਸ਼ਲੀ ਦਵਾਈਆਂ ਦੀ ਪੈਕਿੰਗ ਹੈ ਉਹ ਸਾਡੇ ਕੋਲ ਸਾਰੀਆਂ ਦਵਾਈਆਂ ਹੈਗੀਆਂ ਸਰਕਾਰ ਵੱਲੋਂ ਜਿੰਨੀਆਂ ਵੀ ਦਵਾਈਆਂ ਜਾਰੀ ਕੀਤੀਆਂ ਗਈਆਂ। ਲੁਧਿਆਣੇ ਵਿੱਚ 60+ ਸੈਂਟਰ ਨੇ ਪੰਜਾਬ ਆਪਣੇ ਇੰਡੀਆ ਦੇ ਵਿੱਚ ਪੂਰੇ 10,000 ਦੇ ਕਰੀਬ ਸੈਂਟਰ ਹੈ ਇਹ ਸੈਂਟਰ ਦੇ ਉੱਤੇ ਸਭ ਸਸਤੀਆਂ ਦਵਾਈਆਂ ਮਿਲਦੀਆਂ ਤੁਹਾਨੂੰ। ਇੱਕ ਹੋਰ ਸੈਂਟਰ ਖੁੱਲਿਆ ਸੀਗਾ ਜਿਹਦਾ ਬੜਾ ਰੌਲਾ ਪਿਆ ਸੀਗਾ ਉਹ ਇੱਕ ਸਮਾਜ ਸੇਵਕ ਦਾ ਉਹ ਕੀ ਸੀ? ਉਹ ਨਹੀਂ ਉਹ ਆਪਾਂ ਉਹ ਠੀਕ ਹੈ ਉਹਨਾਂ ਨੇ ਖੁੱਲਿਆ ਸੀਗਾ ਉਹ ਜਿਹੜੀਆਂ ਦਵਾਈਆਂ ਐਥੀਕਲ ਦਵਾਈਆਂ ਆਉਂਦੀਆਂ ਸੀਗੀਆਂ ਸਾਰੀਆਂ ਉਹ ਜਿਵੇਂ ਉਹਦੇ ਜਿਵੇਂ ਸਾਡੇ ਕੋਲ MRP ਸਾਡੇ ਕੋਲ 20 ਰੁਪਏ ਲਿਖਿਆ ਹੋਇਆ ਠੀਕ ਹੈ ਉਹ 'ਤੇ MRP ਲਿਖਿਆ ਨਹੀਂ 200 ਰੁਪਈਆ ਉਹ ਗਾਹਕ ਜਿਹੜੇ ਮਰਜ਼ੀ ਲਾ ਦਿੰਦਾ ਸੀਗਾ ਮੰਨ ਲਓ ਉਹਨੂੰ 25 ਦਾ ਆਇਆ ਉਹਨੇ 26 ਦਾ ਦੇ ਦਿੰਦਾ ਸੀਗਾ ਉਹ ਠੀਕ ਸੀ ਉਹਦਾ ਕੋਈ ਐਸੀ ਗੱਲ ਨਹੀਂ ਬਾਕੀ ਉਹਨਾਂ ਦੀ ਪਤਾ ਨਹੀਂ ਕਿਵੇਂ ਕੀ
ਕੋਈ ਕਾਰਨ ਕੁਛ? ਬਸ ਇੱਦਾਂ ਹੀ ਆ ਕਿ ਖਿੱਚਾਦਾਨੀ ਹੋ ਗਈ ਭਾਈ, ਮੈਨੂੰ ਉਹਦੇ ਬਾਰੇ ਨਹੀਂ ਪਤਾ ਹੈਗਾ। ਮੈਂ ਨਾ ਕੋਈ ਇੰਨਾ ਕੋਈ ਇੰਟਰਸਟ ਲਿਆ ਸੀਗਾ ਮੋਦੀ ਖਾਨਾ ਖੁੱਲਿਆ ਸੀਗਾ। ਜਿੱਥੇ ਤੱਕ ਮੈਂ ਸੁਣਿਆ ਸਾਰੇ ਕੈਮਿਸਟਾਂ ਨੇ ਫੜ ਕੇ ਉਹਨੂੰ ਬੰਦ ਕਰਾ ਦਿੱਤਾ ਕਿ ਸਾਡੀ ਦੁਕਾਨ ਦਾ ਬੰਦ ਕਰਾ ਦੇ। ਹਾਂ, ਕੈਮਿਸਟਾਂ ਨੇ ਉਹਨੂੰ ਸਮਾਨ ਦੇਣਾ ਬੰਦ ਕਰਤਾ ਸੀ, ਹੋਲਸੇਲ ਜਿਹੜੇ ਕੈਮਿਸਟ ਸੀਗੇ ਵੀ ਸਾਨੂੰ ਹਾਂ ਜਿਹੜੇ ਕੈਮਿਸਟ ਬਾਕੀ ਸੀ ਗਲੀ ਮਹੱਲਿਆਂ ਵਾਲੇ ਉਹ ਰੋਲਾ ਪਾਉਣ ਲੱਗੇ, ਕਹਿੰਦੇ ਸਾਡਾ ਤਾਂ ਕੰਮ ਬੰਦ ਹੋ ਜੂਗਾ। ਹਾਂਜੀ, ਤੁਸੀਂ ਤੁਸੀਂ ਦੱਸ ਰਹੇ ਸੀ ਕਿਵੇਂ ਕਰਕੇ ਕਿ ਸਮਾਨ ਮਿਲ ਰਿਹਾ ਸੀ ਫਿਰ ਵੀ? ਨਹੀਂ ਨਹੀਂ, ਮੈਨੂੰ ਇਹ ਲੱਗਦਾ ਹੈ, ਸਾਨੂੰ ਇਹ ਪਤਾ ਨਹੀਂ ਹੈਗਾ ਵੀ ਸਮਾਨ ਨੂੰ ਮਿਲਦਾ ਸੀਗਾ, ਲੇਕਿਨ ਉਹਦਾ ਆਪਸੀ ਕੋਈ ਰੌਲਾ ਰੌਲਾ ਪੈ ਗਿਆ, ਘਰੇਲੂ ਗੁੰਡੂ ਜੋ ਵੀ ਹੈ। ਹਾਂ, ਲੇਕਿਨ ਮੈਂ ਸਾਰੇ ਗੱਲ ਦੇ ਵਿੱਚੋਂ ਇੱਕ ਗੱਲ ਦੱਸ ਦਿੰਦਾ ਕਿ ਦੇਖੋ ਇਹ ਖੁੱਲ੍ਹੀ ਮਾਰਕੀਟ ਆ, ਓਪਨ ਮਾਰਕੀਟ ਆ, ਕਦੋਂ ਤੱਕ ਤੁਸੀਂ ਮਨੋਪਲੀ ਬਣਾ ਕੇ ਬੈਠੋਗੇ? ਹੁਣ ਆਹ ਪ੍ਰਧਾਨ ਮੰਤਰੀ ਸਾਹਿਬ ਦੀ ਆਪਣੀ ਦੁਕਾਨ ਲਗਾ ਲਓ, ਹੁਣ ਤੁਸੀਂ ਇਹਨੂੰ ਬੰਦ ਕਰਾ ਦੋਗੇ? ਨਹੀਂ ਤਾਂ ਸਸਤੀਆਂ ਦਵਾਈਆਂ ਨੇ, ਮੈਂ ਕਿਹਾ ਜਨਾਬ ਸਸਤੀਆਂ ਦਵਾਈਆਂ ਮਿਲਣੀਆਂ ਚਾਹੀਦੀਆਂ ਨੇ, ਮਿਲ ਰਹੀਆਂ ਨੇ। ਚਲੋ ਜੋ ਵੀ ਕੁਛ ਹੈ ਜੈਨਰਿਕ ਦਵਾਈਆਂ ਨੇ, ਫਾਰਮੂਲਾ ਹੋਈ ਆ। ਦੇਖੋ ਦਵਾਈ ਆ, ਸਰਕਾਰ ਦੇ ਰਹੀ ਆ। ਹਾਂ, ਦੇ ਰਹੀ ਆ, ਬਿਲਕੁਲ ਦੇ ਰਹੀ ਆ ਜਨਾਬ, ਸਸਤੀ ਦਵਾਈ ਦੇ ਰਹੀ ਹੈ, ਜੈਨਰਿਕ ਦਵਾਈ ਆ। ਜੈਨਰਿਕ ਦਾ ਮਤਲਬ ਆ ਫਾਰਮੂਲਾ ਉਹੀ ਆ, ਬਸ ਜਿਹੜਾ ਕੰਪਨੀ ਦਾ ਨਾਮ ਬਦਲਿਆ। ਸਾਬਣ ਦਾ ਸਾਬਣ ਹੀ ਹੁੰਦਾ ਵਾ, ਚਾਹੇ ਡਟੋਲ ਦਾ ਲੈ ਲਓ, ਚਾਹੇ ਤੁਸੀਂ ਉਹ ਲੈ ਲਓ ਆਪਣਾ ਲਾਈਫ ਬੋਏ ਦਾ ਲੈ ਲਓ, ਲਕਸ ਦਾ ਲੈ ਲਓ। ਆਹ ਦੇਖੋ, ਆਹ ਦੇਖਾ, ਬਾਹਰੋਂ ਬੋਲਣੀ ਖਰੀਦਦੇ ਹੋ ਜਾਂ ਕਿਹੜੀ ਖਰੀਦਦੇ ਬੇਟੇ? ਮੂਵ ਮੂਵ ਖਰੀਦਦੇ ਹੋ? ਸਾਡੀ ਮੂਵ 22 ਰੁਪਏ ਦੀ ਆ, MRP 22 ਰੁਪਏ ਲਿਖਿਆ ਹੋਇਆ। 80 ਰੁਪਏ ਘਟਣੀਆਂ ਦੇ ਦੂਜੀ ਬਿਆਰੋ, 80-100-90 ਦੀ ਮਿਲਣੀ ਤੁਹਾਨੂੰ। ਆਮ ਲੋਕਾਂ ਨੂੰ, ਵਕੀਲਾਂ ਦਾ ਪੂਰਾ ਸਹਿਯੋਗ ਮਿਲ ਰਿਹਾ ਇੱਥੇ, ਲੋਕਾਂ ਦਾ ਵੀ ਆਮ ਸਹਿਯੋਗ ਮਿਲ ਰਿਹਾ, ਸਾਡੀਆਂ ਹੋਰ ਦੁਕਾਨਾਂ ਸਾਰੇ ਲੋਕਾਂ ਦਾ ਸਹਿਯੋਗ ਮਿਲ ਰਿਹਾ। ਸਹਿਯੋਗ ਤਾਂ ਹੀ ਮਿਲ ਰਿਹਾ ਨਾ ਜੇ ਉਹਨਾਂ ਨੂੰ ਫਾਇਦਾ ਹੈਗਾ। ਇੱਕ ਬੰਦਾ 500 ਰੁਪਏ ਦੀ ਦਵਾਈ ਮਹੀਨੇ ਦੀ ਖਾਂਦਾ ਸੀਗਾ, ਉਹਦੀ 150 ਦੀ ਦਵਾਈ ਆਉਣ ਵਾਲੀ ਮਹੀਨੇ ਦੀ। ਇੱਕ ਬੰਦਾ 3000 ਦੀ ਦਵਾਈ ਖਾਂਦਾ ਸੀਗਾ, ਬਜ਼ੁਰਗ ਬੰਦਾ 3000 ਦੀ ਦਵਾਈ ਖਾਂਦਾ, ਉਹਦੇ ਬੱਚੇ ਕਿੱਦਾਂ ਪਾਲਦੇ ਸੀਗੇ? ਉਹ ਹੁਣ 700 ਦੀ ਦਵਾਈ ਆਉਂਦੀ ਆ ਉਹਦੀ ਮਹੀਨੇ ਦੀ। ਦੇਖੋ ਸਰਕਾਰ ਤਾਂ ਆਪਣੇ ਵੱਲੋਂ ਕਰਨਾ ਚਾਹੁੰਦੀ ਆ, ਆਪਣੇ ਵੱਲੋਂ ਸਹੂਲਤਾਂ ਵੀ ਦੇ ਰਹੀ ਹੈ, ਲੇਕਿਨ ਸਾਡੀ ਪਾਪੂਲੇਸ਼ਨ ਬਹੁਤ ਜ਼ਿਆਦਾ ਵਾ। ਹੁਣ ਤੁਸੀਂ ਇੱਧਰ ਦੇਖ ਲਓ, ਔਸ਼ਧੀ ਕੇਂਦਰ ਖੁੱਲ੍ਹੇ ਨੇ, ਬਿਲਕੁਲ ਖੁੱਲ੍ਹੇ ਨੇ, ਹੋਰ ਵੀ ਬਹੁਤ ਸਾਰੇ ਨੇ ਖੁੱਲ੍ਹੇ ਨੇ। ਇਹ ਸਭ ਦਾ ਮੋਟਿਵ ਇੱਕ ਤਾਂ ਆਹ ਹੁੰਦਾ ਕਿ ਸਸਤੀ ਦਵਾਈ ਦੇਣਾ, ਲੇਕਿਨ ਸਸਤੀ ਦਵਾਈ ਹੀ ਨਹੀਂ, ਲੋਕਾਂ ਨੂੰ ਮੋਟੀਵੇਟ ਕਰਨਾ ਕਿ ਜ਼ਿਆਦਾ ਪੈਸੇ ਜਿਹੜੇ ਆ ਉਹ ਇਹ ਚੀਜ਼ਾਂ 'ਤੇ ਨਾ ਲਾਉਣ, ਕਿਉਂਕਿ ਇੱਕ ਬਿਮਾਰੀ ਇੱਕ ਐਸੀ ਚੀਜ਼ ਆ ਜਿਹਦਾ ਤੁਹਾਡੀ ਤਨਖਾਹ ਵਾਂਗੂ ਇੱਕ ਪੱਕਾ ਖਰਚਾ ਲੱਗ ਜਾਂਦਾ। ਜੇ ਤੁਸੀਂ ਉਹਨੂੰ ਘਟਾਓਗੇ ਤਾਂ ਪੈਸੇ ਤੁਹਾਡੇ ਕੋਲ ਉਨਾ ਹੀ ਨੇ, ਜੇ 10,000 ਕਮਾਉਣੇ ਨੇ 10,000 ਹੀ ਆ। ਜਿੰਨਾ ਖਰਚਾ ਵਧਾ ਲਓਗੇ, ਚਾਹੇ ਬਿਮਾਰੀ 'ਚ ਵਧਾ ਲਓ ਚਾਹੇ ਵੈਸੇ ਵਧਾ ਲਓ, ਉਹ ਤੁਹਾਡੀ ਜਿਹੜੀ ਸੇਵਿੰਗ ਆ, ਤੁਹਾਡੀ ਅੱਗੇ ਦੀ ਕੱਲ੍ਹ ਦੀ ਜਮ੍ਹਾਂ ਪੂੰਜੀ ਆ, ਉਹਨੂੰ ਖਾ ਜੂਗੀ। ਇਸ ਕਰਕੇ ਸਰਕਾਰ ਨੇ ਕੀਤਾ, ਬੜਾ ਵਧੀਆ ਕੀਤਾ, ਅਸੀਂ ਦੀ ਸਹਾਰਨਾ ਕਰਦੇ ਹਾਂ। ਆਪ ਜੀ ਦਾ ਨਾਮ? ਮੇਰਾ ਨਾਮ ਕਰਨੈਲ ਸਿੰਘ ਸੈਣੀ ਹੈ ਜੀ। ਅਸੀਂ ਕਰਨੈਲ ਸਿੰਘ ਸੈਣੀ ਜੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ, ਜਿਨ੍ਹਾਂ ਨੇ ਕਚਹਿਰੀ 'ਚ ਖੋਲ੍ਹਿਆ ਅਤੇ ਜਿਹੜੇ ਸਾਡੇ ਵਕੀਲ ਸਾਹਿਬਾਨ ਨੇ ਉਹਨਾਂ ਵਾਸਤੇ ਆ ਫੈਸਿਲਿਟੀ ਲਿਆ ਕੇ ਦਿੱਤੀ, ਪਲੱਸ ਸਰਕਾਰ ਦਾ ਵੀ ਧੰਨਵਾਦ। ਬਹੁਤ ਬਹੁਤ ਧੰਨਵਾਦ ਜੀ ਮੇਰੇ ਵੱਲੋਂ ਸਾਰੇ ਵਕੀਲ ਭਾਈਚਾਰੇ ਦਾ, ਸਾਰੇ ਲੁਧਿਆਣਾ ਵਾਸੀਆਂ ਦਾ। ਇੱਕ ਵਾਰੀ ਫਿਰ ਮੈਂ ਅਪੀਲ ਕਰਨੀ ਚਾਹੁੰਦਾ ਵੀ ਜਿਹਨੇ ਲੋਕ ਨਹੀਂ ਲੈਂਦੇ ਹਜੇ ਦਵਾਈ, ਹਾਲਾਂਕਿ ਬਹੁਤ ਲੋਕ ਜਾਗਰੂਕ ਹੋ ਗਏ ਆ, 40-50% ਤੋਂ ਜੇ ਤੱਕ ਲੋਕ ਜਾਗਰੂਕ ਹੋ ਗਏ, ਦਵਾਈਆਂ ਲੈਣ ਲੱਗ ਪਏ, ਪਰ ਜਿਹੜੇ ਹਜੇ ਵੀ ਦਵਾਈਆਂ ਦੂਜੀਆਂ ਅੰਗਰੇਜ਼ੀ ਮਹਿੰਗੀਆਂ ਖਰੀਦਦੇ ਆ, ਉਹ ਸਾਲਟ ਮਿਲਾ ਕੇ ਸਾਡੇ ਕੋਲ ਆ ਜਾਣ, ਸਾਰਾ ਸਾਲਟ, ਸਾਰੇ ਹਰੇਕ ਸਾਲਟ ਸਾਡੇ ਕੋਲ ਦਵਾਈ ਹੈਗੀ ਆ। ਸਾਨੂੰ ਪੱਚੀ ਲੈਣ ਚਾਹੇ ਪੱਤਾ ਲੈਣ, ਡਾਕਟਰੀ ਪੱਚੀ ਵੀ ਲੈ ਕੇ ਆਉਣ, ਤਾਂ ਅਸੀਂ ਸਾਲਟ ਮਿਲਾ ਕੇ ਦਿੰਦੇ ਹਾਂ, ਜਿਹੜਾ ਸਾਲਟ ਹੁੰਦਾ ਉਹੀ ਸਾਲਟ ਦਿੰਦੇ ਹਾਂ। ਹਰੇਕ ਦਵਾਈ ਦੇ ਉੱਤੇ ਘੱਟੋ ਘੱਟ 80% ਅਤੇ 70% ਤੋਂ ਲੈਸ ਹੈਗਾ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਲੁਧਿਆਣਾ ਵਾਸੀਆਂ ਨੂੰ, ਫਿਰ ਇੱਕ ਵਾਰੀ ਮੈਂ ਅਪੀਲ ਕਰਦਾ ਵੀ ਇਹਨਾਂ ਦੁਕਾਨਾਂ ਉੱਤੋਂ ਜਾ ਕੇ ਜਨਸ਼ੋਧੀ 'ਤੇ ਜਾ ਕੇ ਦਵਾਈਆਂ ਲੈਣ। ਬਹੁਤ ਬਹੁਤ ਉਹਨਾਂ ਦਾ ਵੀ ਧੰਨਵਾਦ।